जस पंजाबी देखने वाले ते पंजाबी माँ बोली नू प्यार करने वाले प्यारे प्यारे पंजाबियों नू मेरे वालों प्यार भरी सत श्री अकाल। बहुत बहुत निघा स्वागत अज दे इस खास लाइव शो दे विच। अज दे दिन असी तुहानू दिखाई दा जी जिहड़ी फंडिंग की सानू जरूरत पैंदी है, खास तौर पर ट्रकिंग लाइन जिहड़े लोग हैगे ने उहनां वास्ते शो जिहड़ा बहुत लाहेवंद होएगा, चाहे वह ट्रक ड्राइवर ने, चाहे उन्होंने अपने ट्रक ने, चाहे ओनर ऑपरेटर ने, चाहे कंपनी है ट्रकों की। खास तौर पर ट्रकिंग इंडस्ट्री नाल संबंधित फंडिंग की किसी भी तरह की जरूरत है वो असी अज गल करी दी है कि किवें असी उहदा हल कर सकते। तो नाल दी नाल इंश्योरेंस, बहुत सारे ड्राइवर बहुत सारे दोस्त मित्र कहिंदे ने भी जदों गेड़ा कई बार नहीं लगता तो इंश्योरेंस पई जाती रही है, बहुत दुख लगता है, तो उहदा भी हल जिहड़ा ये दसदे ने। साडे नाल जुड़े ने दविंदर सिंह जी कंपस फंडिंग सोल्यूशन तो, उन्होंने गल करते हैं की विचार ने उन्होंने की वो कहना चाहते हैं। जी दविंदर जी सत श्री अकाल, बहुत बहुत स्वागत जी। सत श्री अकाल जी तार भाजी, होर सुनाओ जी। सब तो पहला तो की हाल चाल है जी तुहाडे एलानो इस दा? बस चढ़ती कला स्नो पई है पर असी तो चलते पे आ। बिल्कुल जो तक ट्रकिंग चलती रहेगी असी तो चलते रहेंगे। हाँ जी, ट्रकिंग तो मैं देखो जी दो काम जड़े ने, बाकी सारे काम बंद हो गए सी, दो काम जड़े डाउन नहीं हुए, एक ट्रकिंग वाला तो एक रियल एस्टेट का जी। इन्होंने अपने पूरा जड़ा जोश के नाल अजे तक काम चली जांदा जी। हुण देखो भाजी जिथे भी है ना, जिहड़ी चीज़ भी असी हुण यूज़ करदे आ, चाहे साबण होए राइट, जे साडे अपने फोन जे लैपटॉप्स होंदे ने जी, ये पहचानी चाहिए, पहचानियां पैंदियां ने ना, या सफर ते या अपने घर जी। सो ट्रक ते चाहिए ही चाहिए ने, वो ते चलन गए जी। सो तुहाडा भी बेसिकली देखा जाए तो तुहाडा भी ट्रकिंग इंडस्ट्री नाल संबंधित ही काम हैगा ज़्यादातर। जे असी चाहे गल कर लीए किसी तरह के लोन की, चाहे कर लीए असी इंश्योरेंस की, तो या गल कर लीए इनवॉइस जिहड़ियां हैगियां, तो या गल कर लीए डिस्पैच की, सारिया ही तुहाडियां सारे काम इक्को छत थले हुंदे ने। सो पहला तो साडे दर्शकों नूं इह दस दिओ जी भी किहड़ी किहड़ी सर्विसिज कंपस फंडिंग सोल्यूशन तो मुहैया हुंदी है, तो फिर असी कल्ली कल्ली सर्विस बारे गल करांगे। बिल्कुल, कंपस फंडिंग सोल्यूशन जो है वह कंपस होल्डिंग की एक कंपनी है, पर जिवें जगतार भाजी तुसीं कहा वे कि साडे कोल बढ़िया बढ़िया जिहड़ी है सर्विसिज हैगियां ने। एक तो है फ्यूल कार्ड, फ्यूल डिस्काउंट, एक फैक्टरिंग जिहड़ा असीं कहिंदे आ कैश फ्लो दा, फाइनैंसिंग का भी हैगा वे, ट्रक सेल्स, ट्रक रेंटल, ट्रेलर लीज राइट, इहदे नाल नाल फाइनैंसिंग भी हैगी है। सो जो तुहानू चाहिदा है अपनी बिजनेस दे विच सक्सैसफुल बनन, वो सारिया चीज़ें इक्को ही रूफ तुसी कहो, इक्को ही छत दे थले ने जी। बहुत चंगी गल है, तो नाल नाल जिहड़ी इंश्योरेंस की भी आप गल करते होंगे वो भी थोड़ी जी डिटेल दस दो जी। बिल्कुल बिल्कुल, हुण जिहड़े साडे वीर भैण कैलिफोर्निया तो ने जिवें तुसी हुणे गए हो, वह तुहानू दस्सेंगे कि जिहड़ा उन्हां दा पेन पॉइंट हैगा वे राइट, वह इंश्योरेंस है। इंश्योरेंस एक भाजी जिहड़े सीगे वह दस रहे सी कि उन्हां नू 20,000 तो लैके 25,000 तो पर ट्रक देंदे ने। अच्छा जी, मैं क्या देखो तुसीं साडे जिहड़े फ्लीट इंश्योरेंस है RRG तुसीं अप्लाई करो, असीं देखते हैं की कर सकते हैं तुहाडे लई। हुण देखो गुरु की कृपा दे नाल उन्होंने अप्लाई भी किया तो उन्होंने मिल गया कुछ 13,000 पर ट्रक। हुण इहदे च असीं 10,000 भी दिता, 15,000 भी दिता, पर 15,000 तो मैं देखिया नहीं है, पर यह डिपेंड करता वे कि तुहाडा जिहड़ा MVR है, तुहाडे जिहड़े लॉस रनज ने, तुहाडे एक्सीडेंट्स किन्ने होए ने, पर वो असी तुहाडे नाल काम करके असी डेफिनेटली जिहड़ा तुहाडा इंश्योरेंस तुसी हुण पे कर रहे हो, हुण पैसे दे रहे हो, उहदा असी डेफिनेटली रिड्यूस कर सकते हैं। हाँ जी, बहुत फर्क पै जाता जे दो चार ट्रक भी किसी, चाहे बेशक एक ट्रक हैगा उन्होंने भी काफ़ी इदा फर्क पै जाता, तो इन्हें जे 2-3 हज़ार भी बजता, 2,000 to 7,000 तक की घट्टो घट्ट आप गल करते हैं तकरीबन अक्सर, तो भी घर के सारे खर्चे निकलते जी ये। हाँ जी हाँ जी, हाँ घर के खर्चे भी, तो ये भी तुम 2-3-4 होर ट्रक भी लिया सकते हो। हाँ जी, और अपनी इनकम है होर वधा सकते हो। अच्छा, ये भी हैगा जी पॉइंट? हाँ जी हाँ जी, हुण जिहड़ा पैसा तुसीं इधर सेव कर रहे हो तुसीं होर ट्रक लै के होर समान तुसीं मूव कर सकते हो, होर फ्रेट मूव कर सकते हो, तो तुहाडी इनकम फिर तो वध गई। समझो एक ट्रक की इनकम किन्नी होंदी है महीने दे विच, समझो लगभग लगा लो 20,000 लगा लो, 15,000 राइट, तुसीं इधरों लै लिया, इंश्योरेंस नूं ना दिओ, नवा ट्रक लै लिया, ट्रक की फाइनैंसिंग भी असीं कर देंदे आ तुहाडा काम, तो उहदे नाल नाल तुसीं अपनी जिहड़ी इनकम है होर वधाओ जी। बिल्कुल बिल्कुल, तो जे किसी के 10-12 ट्रक ने उन्होंने तो देखो किन्ना फर्क पै जाएगा।
इंश्योरेंस के विचों ही सारे खर्चे निकल सकते हैं, ड्राइवरों की तनखाहां भी निकल सकदियां। तो ये टैक्निकल पॉइंट दविंदर जी की है, मतलब किवें तुसीं इह करदे हो, जिहड़ी इह इहदी खासियत जिहड़ी तुसीं दसी आ, उह किवें हैगी आ आम लोगों वास्ते? हाँ जी, यह हूँ जिहड़ा साडा इंश्योरेंस है, यह अपना तुसीं कह दो कि अपना ही इन हाउस इंश्योरेंस है। साडी स्पैशल की हैगी है कंपस दे विच कि जिहड़ा तुहाडा प्रीमियम हैगा वह बेस हैगा वे तुहाडे ग्रोस के उत्ते। अच्छा, सो जे तुसीं तुहाडा ग्रोस ग्रोस के परसेंटेज उत्ते तुहाडा प्रीमियम निकलता वे, जे तुसीं घट कमा रहे हो तुहानूं घट देना पएगा प्रीमियम के उत्ते, जे तुसीं ज़्यादा कमा रहे हो तो थोड़ा जिहा ज़्यादा देना पएगा, बट इन्ना नहीं जिवें तुसीं पर ट्रक हुण देंदे पए हो शायद कोई होर कंपनी नूं। मतलब ज़्यादा जे बहुत ज़्यादा कमाते हैं, बहुत गेड़े लगी जाते हैं, तो फिर कोई ज़्यादा तो नहीं बन जाती है इंश्योरेंस जी तुहाडे कहिंदे? देखो जे मैं तो कहिंदा जे तुसीं इंश्योरेंस परसेंटेज वाइज देखो, परसेंटेज वाइज होएगी, ठीक है। राइट, जे तुसीं ज़्यादा दे रहे हो तो मतलब तुसीं तो कमा भी बड़ा ज़्यादा रहे हो, सो दैट्स गुड। हाँ जी, तो जी हैगी एक वैसे जी देनी पैंदी है, उदे च अगर तुसीं कम घट कीता तो तुहानूं इंश्योरेंस उन्नी ही पैनी है। ਉਨੀ ਹੀ ਪੈਣੀ ਹੈ। ਤੁਸੀਂ ਹੁਣ ਦੇਖੋ ਤੁਸੀਂ ਪੰਜਾਬ ਗਏ ਦੋ ਤਿੰਨ ਮਹੀਨੇ ਲਈ, ਤੁਹਾਨੂੰ ਤਾਂ ਦੇਣਾ ਹੀ ਦੇਣਾ ਉਹੀ ਪਏਗਾ। ਹਾਂਜੀ, ਹਾਂ, ਜਦੋਂ ਪੰਜਾਬ ਜਾਂਦੇ ਉਦੋਂ ਦੇਣਾ ਪਏਗਾ, ਅਤੇ ਇੱਧਰ ਵੀ ਕੋਈ ਚਲੋ ਕੋਈ 300 ਦਾ ਆ ਗਿਆ, ਕੋਈ ਕਿਤੇ ਬੰਦਾ ਜਾਣਾ ਆਉਣਾ ਪੈ ਜਾਂਦਾ, ਕੋਈ ਢਿੱਲਾ ਮੱਠਾ ਹੋ ਗਿਆ, ਅਤੇ ਦੋ ਚਾਰ ਦਿਨ ਵੀ ਟਰੱਕ ਖੜ੍ਹ ਗਿਆ, ਅਤੇ ਉਹ ਕਿਤੇ ਦੀ ਕਿਤੇ ਜਾ ਪੈਂਦੀ ਗੱਲ। ਜੀ ਜੀ ਜੀ, ਚਲੋ ਬਹੁਤ ਚੰਗੀ ਇਹ ਹੈਗਾ ਜੀ ਰੁਝਾਨ ਤੁਹਾਡਾ, ਬਹੁਤ ਵਧੀਆ ਗੱਲ ਹੈ। ਅਤੇ ਅਗਰ ਅਸੀਂ ਇਸ ਇੰਸ਼ੋਰੈਂਸ ਨੂੰ, ਸਾਡੇ ਦਰਸ਼ਕ ਫੋਨ ਨੰਬਰ ਜਿਹੜਾ ਆ ਰਿਹਾ ਸਕਰੀਨ 'ਤੇ, ਇਸੇ 'ਤੇ ਹੀ ਸੰਪਰਕ ਕਰਕੇ ਸਾਰਾ ਕੁਝ ਹੋ ਜਾਏਗਾ, ਖਾਸ ਤੌਰ 'ਤੇ ਜਿਹੜੇ ਪੰਜਾਬੀ ਭੈਣ ਭਰਾ ਕੋਈ ਗੱਲ ਕਰਨੀ ਚਾਹੁਣ? ਹਾਂਜੀ ਬਿਲਕੁਲ, ਇਸੇ ਹੀ ਨੰਬਰ 'ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਅਸੀਂ ਹਰ ਫੈਸਿਲਿਟੀ ਦੀ ਤੁਹਾਡੀ ਸੇਵਾ ਕਰ ਸਕਦੇ ਹਾਂ ਇਸੇ ਹੀ ਨੰਬਰ ਦੇ ਉੱਤੇ। ਜੇ ਤੁਸੀਂ ਪੰਜਾਬੀ ਬੋਲਣਾ ਚਾਹੋ ਤੁਸੀਂ ਨੰਬਰ 3 ਦਬਾ ਦਿਓ, 3 ਦਬਾ ਕੇ ਉਹ ਜਾਂ ਤਾਂ ਮੇਰੇ ਫੋਨ 'ਤੇ ਵੱਜੇਗਾ ਜਾਂ ਗੁਰਪ੍ਰੀਤ 'ਤੇ ਜਾਂ ਕਿਸੇ ਹੋਰ ਸਾਡੇ ਪੰਜਾਬੀ ਰੈਪ ਹੈਗੇ ਨੇ ਅਤੇ ਉਹ ਗੱਲ ਕਰਨਗੇ। ਹੁਣ ਪਿਛਲੇ ਹਫ਼ਤੇ ਇੱਕ ਭੈਣ ਜੀ ਨਵਦੀਪ ਭੈਣ ਜੀ ਨੇ ਇੱਥੋਂ ਹੀ ਕੈਲੀਫੋਰਨੀਆ ਤੋਂ, ਅਤੇ ਉਹਨਾਂ ਨੇ ਇਹੀ ਨੰਬਰ ਦਬਾਇਆ ਅਤੇ ਉਹਨਾਂ ਕਿਹਾ ਚਲੋ ਚੰਗੀ ਗੱਲ ਹੈ ਕਿ ਕੋਈ ਪੰਜਾਬੀ ਬੋਲਦਾ ਪਏ। ਸੋ ਅਸੀਂ ਤਾਂ ਉਹਨਾਂ ਨਾਲ ਬਸ ਪੰਜਾਬੀ ਵਿੱਚ ਹੀ ਗੱਲ ਕਰਦੇ ਪਿਆ, ਕਿਉਂਕਿ ਉਹ ਕੋਈ ਉਹਦਾ ਜਿਹੜਾ ਸਵਾਦ ਹੈ ਨਾ ਕੋਈ ਹੋਰ ਸਵਾਦ ਹੈਗਾ ਵੇ, ਜਿਹੜੀ ਅੰਡਰਸਟੈਂਡਿੰਗ ਹੁੰਦੀ ਹੈ, ਜਿਹੜੀ ਯੂ ਨੋ ਤੁਸੀਂ ਸਮਝ ਸਕਦੇ ਹੋ ਗੱਲ ਥੋੜ੍ਹੀ ਸੌਖੀ ਤਰ੍ਹਾਂ, ਰੈਦਰ ਦੈਨ ਤੁਸੀਂ ਸੈਕਿੰਡ ਲੈਂਗੁਏਜ ਵਿੱਚ ਗੱਲ ਕਰੋ। ਹਾਂ ਬਿਲਕੁਲ ਜੀ, ਤੁਸੀਂ ਪੰਜਾਬੀ ਵੀ ਦੇਖੋ, ਵਿਰਖਲ ਜੰਪਲ ਤੁਸੀਂ ਪੰਜਾਬ ਦੇ ਨਹੀਂ ਹੈਗੇ, ਲੇਕਿਨ ਬਹੁਤ ਵਧੀਆ ਪੰਜਾਬੀ ਬੋਲਦੇ ਹੋ। ਦੂਜੀ ਗੱਲ ਕਰੀਏ ਗੁਰਪ੍ਰੀਤ ਜੀ ਦੀ, ਮੈਂ ਉਹਨਾਂ ਨੂੰ ਮਿਲਿਆ ਸੀ ਇੱਥੇ ਜਦੋਂ ਤੁਸੀਂ ਕੈਲੀਫੋਰਨੀਆ ਆਏ ਸੀ, ਅਤੇ ਉਹ ਵੀ ਬਹੁਤ ਵਧੀਆ ਪੰਜਾਬੀ ਬੋਲਦੇ ਨੇ, ਉਹ ਤਾਂ ਪੂਰੇ ਸਿੱਖੀ ਸਰੂਪ ਦੇ ਵਿੱਚ ਉਹ ਵੀ ਹੈਗੇ ਨੇ। ਸੋ ਬੜਾ ਚੰਗਾ ਲੱਗਿਆ ਮਿਲ ਕੇ, ਅਤੇ ਬਿਲਕੁਲ ਸਾਡੇ ਦਰਸ਼ਕਾਂ ਨੂੰ ਕਿਸੇ ਵੀ ਤਰ੍ਹਾਂ ਦੀ, ਖਾਸ ਤੌਰ 'ਤੇ ਅਸੀਂ ਹੁਣ ਇੰਸ਼ੋਰੈਂਸ ਦੀ ਗੱਲ ਕੀਤੀ ਹੈ, ਇੰਸ਼ੋਰੈਂਸ ਦੇ ਵਿੱਚ ਲੱਗਦਾ ਤੁਹਾਨੂੰ ਕਿ ਤੁਹਾਡਾ ਕੰਮ ਕਈ ਵਾਰੀ ਘੱਟ ਜਾਂਦਾ, ਤਾਂ ਇੰਸ਼ੋਰੈਂਸ ਲਗਾਤਾਰ ਦੇਣੀ ਪੈਂਦੀ ਹੈ, ਅਤੇ ਉਹਦੇ ਵਾਸਤੇ ਜ਼ਰੂਰ ਇਸ ਨੰਬਰ 'ਤੇ 888-360-4437 'ਤੇ ਕਾਲ ਕਰਕੇ ਵੀ ਕਿਵੇਂ ਤੁਸੀਂ ਆਪਣਾ ਇੰਸ਼ੋਰੈਂਸ ਦਾ ਬੋਝ ਜਿਹੜਾ ਘਟਾ ਸਕਦੇ ਹਾਂ। ਔਰ ਸਭ ਤੋਂ ਵਾਕਿਆ ਹੀ ਦਵਿੰਦਰ ਜੀ, ਜਿਵੇਂ ਤੁਸੀਂ ਕਿਹਾ ਜੀ, ਇੱਥੇ ਗੱਲ ਜਿਹੜੀ ਕਰਦੇ ਆ ਕਿਤੇ ਵੀ ਯਾਰ ਦੋਸਤ ਇਕੱਠੇ ਹੋ ਕੇ, ਉਹ ਇਹੀ ਕਰਦੇ ਯਾਰ ਵੀ ਬਾਕੀ ਗੇੜੇ ਗੂੜੇ ਕੰਮ ਕੁੰਮ ਤਾਂ ਠੀਕ ਆ, ਪਰ ਇੰਸ਼ੋਰੈਂਸ ਜਿਹੜੀ ਆ ਉਹ ਬਹੁਤ ਤੰਗ ਕਰਦੀ ਹੈ, ਦੁੱਖ ਲੱਗਦਾ ਇੰਨੀ ਇੰਸ਼ੋਰੈਂਸ ਦਿੰਦਿਆਂ ਦਾ। ਚਲੋ ਇਹਦਾ ਹੱਲ ਵੀ ਸਿਆਣੇ ਕਹਿੰਦੇ ਆ ਵੀ ਜਦੋਂ ਕੋਈ ਨਾ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਦਾ ਹੱਲ ਵੀ ਨਾਲ ਦੀ ਨਾਲ ਨਿਕਲ ਆਉਂਦਾ, ਸੋ ਤੁਹਾਡੇ ਕੋਲ ਇਹਦਾ ਹੱਲ ਹੈਗਾ ਇੰਸ਼ੋਰੈਂਸ ਦਾ। ਹੁਣ ਅਸੀਂ ਗੱਲ ਕਰਦੇ ਜੀ ਫੰਡਿੰਗ ਸਲਿਊਸ਼ਨ, ਜਿਹੜੇ ਅਸੀਂ ਗੱਲ ਕਰਦੇ ਹਾਂ ਖਾਸ ਤੌਰ 'ਤੇ ਟਰੰਕਾਂ ਦੀ, ਉਹਦਾ ਕੀ ਪ੍ਰੋਸੀਜਰ ਆ? ਹਾਂਜੀ, ਫੰਡਿੰਗ ਤੁਸੀਂ ਦੇਖੋ ਭਾਅ ਜੀ, ਸਾਰਿਆਂ ਨੂੰ ਫੰਡਿੰਗ ਚਾਹੀਦੀ ਹੈ, ਕੈਸ਼ ਫਲੋ ਤਾਂ ਚਾਹੀਦੀ ਹੈ ਜੀ। ਜੇ ਕੈਸ਼ ਫਲੋ ਨਹੀਂ ਆ ਰਹੀ ਤਾਂ ਤੁਹਾਡਾ ਬਿਜ਼ਨਸ ਚੱਲੇਗਾ ਨਹੀਂ। ਸੋ ਜਿਹੜਾ ਫੰਡਿੰਗ ਸਲਿਊਸ਼ਨ ਦਾ ਉਹ ਹੈਗਾ ਵੇ ਹਿੱਸਾ, ਅਸੀਂ ਤੁਹਾਡੀਆਂ ਇਨਵੋਇਸਿਸ ਖਰੀਦ ਕੇ ਤੁਹਾਨੂੰ ਜਿਹੜੇ ਉਹ ਹੈਗੇ ਨੇ ਪੈਸੇ, ਉਹ ਇੱਕ ਜਾਂ ਦੋ ਦਿਨ ਵਿੱਚ ਦੇ ਦਿੰਦੇ ਆ, ਰਾਈਟ। ਤੁਹਾਨੂੰ ਫਿਰ 30 ਦਿਨ 40 ਦਿਨ 90 ਦਿਨ ਵੇਟ ਨਹੀਂ ਕਰਨੇ ਪੈਂਦੇ ਨਾ ਤੁਹਾਡੇ ਬ੍ਰੋਕਰ ਦੇ ਲਈ ਕਿ ਉਹ ਤੁਹਾਨੂੰ ਦੇਵੇਗਾ ਨਹੀਂ ਦੇਵੇਗਾ। ਸਗੋਂ ਸਾਡੇ ਕੋਲ ਇੱਕ ਬ੍ਰੋਕਰ ਗ੍ਰੇਡਿੰਗ ਸਿਸਟਮ ਵੀ ਹੈਗਾ ਜਿਹਨੂੰ ਅਸੀਂ ਬ੍ਰੋਕਰ ਚੈੱਕ ਸਿਸਟਮ ਕਰਦੇ ਹਾਂ, ਅਤੇ ਉਹ ਤੁਸੀਂ 24 ਘੰਟੇ ਉਹਦੇ ਉੱਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬ੍ਰੋਕਰ ਤੋਂ ਤੁਸੀਂ ਲੋਡ ਚੁੱਕਦੇ ਪਏ ਹੋ ਉਹ ਤੁਹਾਨੂੰ ਪੇ ਕਰੇਗਾ ਜਾਂ ਨਹੀਂ ਕਰੇਗਾ, ਜਾਂ ਕਿੰਨੀ ਛੇਤੀ ਤੁਹਾਨੂੰ ਪੇ ਕਰੇਗਾ, ਹੈ ਨਾ। ਸੋ ਇਹ ਜਿਹੜਾ ਟੂਲ ਹੈ ਬਹੁਤ ਬਹੁਤ ਇਟਸ ਅ ਵੈਰੀ ਨੈਸੈਸਿਟੀ ਤੁਸੀਂ ਕਹਿ ਦਿਓ, ਕਿ ਜੇ ਤੁਸੀਂ ਕਿਤੋਂ ਵੀ ਚਲੋ ਠੀਕ ਹੈ ਤੁਸੀਂ ਲੋਡ ਚੁੱਕ ਕੇ ਲਿਜਾ ਰਹੇ ਹੋ, ਪਰ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਬ੍ਰੋਕਰ ਕਿੰਨਾ ਟਰੱਸਟ ਵਰਦੀ ਹੈ, ਇਹਨੂੰ ਕਿੰਨਾ ਵਿਸ਼ਵਾਸ ਤੁਸੀਂ ਕਰ ਸਕਦੇ ਹੋ ਕਿ ਤੁਹਾਨੂੰ ਪੈਸੇ ਦੇਵੇਗਾ ਕੰਮ ਕਰਨ ਤੋਂ ਬਾਅਦ ਜੀ, ਰਾਈਟ। ਸੋ ਉਹ ਜਿਹੜਾ ਹੈਗਾ ਉਹ ਟੂਲ ਵੀ ਹੈਗਾ ਵੇ, ਜਦੋਂ ਤੁਸੀਂ ਸਾਡੇ ਫੈਕਟਰਿੰਗ ਵਿੱਚ ਆਉਂਦੇ ਹੋ ਕੰਪਸ ਫੰਡਿੰਗ ਦੇ ਵਿੱਚ, ਉਹ ਟੂਲ ਵੀ ਮਿਲਦਾ ਵੇ, ਲੋਡ ਬੋਰਡ ਵੀ ਮਿਲਦਾ ਵੇ, ਤੁਹਾਨੂੰ ਡੈਡੀਕੇਟਿਡ ਅਕਾਊਂਟ ਐਗਜ਼ੀਕਿਊਟਿਵ ਵੀ ਮਿਲਦਾ,
ਜੋ ਤੁਹਾਡੇ ਨਾਲ ਗੱਲ ਕਰ ਸਕੇ ਜਾਂ ਕਰ ਸਕੀ ਜੇ ਕੁਛ ਚੀਜ਼ ਦੀ ਲੋੜ ਹੋਏ, ਰਾਈਟ? ਤੇ ਉੱਥੇ ਵੀ ਸਾਡੇ ਕੋਲ ਪੰਜਾਬੀ ਸਪੀਕਿੰਗ ਹੈਗੇ ਨੇ, ਜੇ ਤੁਸੀਂ ਪੰਜਾਬੀ ਵਿੱਚ ਸਾਰਾ ਕੰਮ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ A to Z। ਤੇ ਕਿਹੜੀ ਕਿਹੜੀ ਸਟੇਟ ਜਾਂ ਕਿੱਥੋਂ ਤੱਕ ਇਹ ਕਰ ਸਕਦੇ ਜੀ ਆਪਾਂ ਇਹ ਇਨਵੋਇਸ ਦੀ ਜਿਹੜੀ ਫੰਡਿੰਗ ਦੀ ਗੱਲ ਕਰ ਰਹੇ ਹਾਂ? ਜੋ ਇਨਵੋਇਸ ਫੰਡਿੰਗ ਦੀ ਹੈ ਉਹ ਐਨੀ ਸਟੇਟ ਹੋ ਸਕਦੀ ਹੈ, ਕੰਟੀਨੈਂਟਲ US ਵਿੱਚ, ਜੇ ਕੈਲੀਫੋਰਨੀਆ, ਜੇ ਨਿਊਯਾਰਕ, ਜੇ ਫਲੋਰੀਡਾ, ਇਲਨੋਇ, ਜਿੱਥੋਂ ਵੀ ਤੁਸੀਂ ਹੈਗੇ ਹੋ ਅਸੀਂ ਉਹਨਾਂ ਦੀ ਫੰਡਿੰਗ ਕਰ ਲਾਂਗੇ ਜੀ। ਅਤੇ ਨਾਲ ਨਾਲ ਫੰਡਿੰਗ ਦੀ ਗੱਲ ਚੱਲੀ ਹੈ ਅਤੇ ਲੋਨ ਵਗੈਰਾ ਵੀ ਤੁਸੀਂ ਕਰਦੇ ਹੋ ਟਰੱਕਾਂ ਵਾਸਤੇ, ਕਿਸੇ ਨੂੰ ਲੋਡ ਹੈ, ਕਿਸੇ ਦੇ ਕੋਈ ਭੈਣ ਭਰਾ ਦਾ ਕ੍ਰੈਡਿਟ ਠੀਕ ਨਹੀਂ ਹੈ, ਬੈਂਕਾਂ ਉਹਨਾਂ ਨੂੰ ਮਨ੍ਹਾ ਕਰ ਦਿੰਦੀਆਂ, ਅਤੇ ਉਹਦਾ ਵੀ ਕੋਈ ਸਲੂਸ਼ਨ ਹੈ ਜੀ ਤੁਹਾਡੇ ਕੋਲ? ਹਾਂਜੀ, ਹੁਣ ਅਸੀਂ ਫਾਈਨੈਂਸਿੰਗ ਵੀ ਕਰਦੇ ਹਾਂ, ਸਾਡੇ ਕੋਲ ਕੰਪਸ ਫਾਈਨੈਂਸਿੰਗ ਦਾ ਵੀ ਹੱਲ ਹੈਗਾ ਵੇ ਕਿ ਤੁਸੀਂ ਸਾਨੂੰ ਅਪਲਾਈ ਇੱਥੇ ਅਪਲਾਈ ਕਰੋ ਅਤੇ ਅਸੀਂ ਫਾਈਨੈਂਸਿੰਗ ਦੀ ਵੀ ਕਰ ਸਕਦੇ ਹਾਂ। ਜੇ ਇੱਥੋਂ ਨਹੀਂ ਮਿਲੀ ਤਾਂ ਸਾਡੇ ਕੋਲ ਹੋਰ ਵੀ ਬੈਂਕ ਹੈਗੇ ਨੇ ਜਿਹਦੇ ਨਾਲ ਅਸੀਂ ਮਿਲੇ ਹੋਏ ਆ, ਕਿਤੋਂ ਨਾ ਕਿਤੋਂ ਤੁਹਾਡਾ ਜਿਹੜਾ ਹੈਗਾ ਫਾਈਨੈਂਸਿੰਗ ਕਰ ਲਾਂਗੇ। ਹੁਣ ਇਸ ਟਾਈਮ 'ਤੇ ਜਿਹੜਾ ਨਵਾਂ ਜਿਹੜਾ ਹੁਣ PPP ਲੋਨ ਨਿਕਲਿਆ ਹੋਇਆ ਵੇ ਫੋਰ ਜਿਹੜਾ ਡਿਜ਼ਾਸਟਰ ਰਿਲੀਫ ਲਈ, ਅਸੀਂ ਉਹ ਵੀ ਕਰ ਦਾਂਗੇ ਤੁਹਾਡੇ ਲਈ। ਅੱਛਾ ਜੀ, ਸੋ ਇਹ ਲੋਨ ਦੀ ਵੀ ਸਹੂਲਤ ਹੈਗੀ ਹੈ ਤੁਹਾਡੀ ਕੰਪਸ ਦੇ ਵਿੱਚ, ਕੰਪਨੀ ਦੇ ਵਿੱਚ? ਹਾਂਜੀ ਹਾਂਜੀ, ਲਾਈਨ ਆਫ ਕ੍ਰੈਡਿਟ ਹੋਏ, SBA ਲੋਨ ਹੋਏ, ਫਾਈਨੈਂਸਿੰਗ ਚਾਹੀਦੀ ਹੋਏ, PPP ਐਮਰਜੈਂਸੀ ਫੰਡਿੰਗ ਚਾਹੀਦੀ ਹੋਏ, ਸਾਰਾ ਅਸੀਂ ਕਰ ਲਾਂਗੇ ਤੁਹਾਡੇ ਲਈ। ਅਤੇ ਵੈਸੇ ਵਾਕਿੰਗ ਦਾ ਚਲੋ ਅੱਜ ਕੱਲ੍ਹ ਤਾਂ ਵੈਸੇ ਵੀ ਘੱਟ ਗਿਆ ਕੰਮ, ਕਾਫੀ ਹੋਰ ਤਰ੍ਹਾਂ ਦਾ ਮਾਹੌਲ ਹੋ ਗਿਆ ਵਧੀਆ, ਵੀ ਇਸ ਤਰ੍ਹਾਂ ਵੀ ਦੁਨੀਆ ਚੱਲ ਸਕਦੀ, ਇੱਕ ਇਹ ਵੀ ਲੱਗਦਾ। ਪਰ ਫਿਰ ਵੀ ਆਫਿਸ ਜੇ ਗੱਲ ਕਰੀਏ, ਕੋਈ ਬੰਦਾ ਵਿਜਿਟ ਕਰਨੀ ਚਾਹੇ ਤਾਂ ਤੁਹਾਡੇ ਕਿੱਥੇ ਕਿੱਥੇ ਹੈਗੇ ਜੀ ਆਫਿਸ? ਇੱਕ ਤਾਂ ਚਲੋ ਤੁਹਾਡੇ ਹੈਗੇ ਨੇ ਜਿਹੜਾ ਹੈੱਡ ਆਫਿਸ ਤੁਹਾਡਾ ਇਲਾਨੋਇਸ ਦੇ ਵਿੱਚ ਹੈਗਾ, ਸ਼ਿਕਾਗੋ। ਹਾਂਜੀ, ਹੁਣ ਮੈਂ ਤਾਂ ਇਲਨੋਇ ਵਿੱਚ ਹੈਗਾ ਵਾ, ਪਰ ਸਾਡਾ ਇੱਕ ਵੀਰ ਹੈਗਾ ਮਾਨਵ ਸਿੰਘ, ਉਹ ਹੁਣ ਹੈਗਾ UBA City 'ਚ, ਉਹਨੂੰ ਉੱਥੇ ਲਗਾਇਆ ਹੋਇਆ ਵੇ। ਸਾਡਾ ਦੂਜਾ ਆਫਿਸ ਹੈ ਬਲੂਮਿੰਗਟਨ ਦੇ ਵਿੱਚ, ਜਿਹੜਾ LA ਦੇ ਆਲੇ ਦੁਆਲੇ ਹੈਗਾ ਵੇ, ਉੱਥੇ ਹੀ ਹੈ। ਅਤੇ ਅਸੀਂ ਤਾਂ ਦੇਖੋ ਦਾਸ ਤਾਂ ਆਉਂਦਾ ਰਹਿੰਦਾ ਵੇ, ਹੁਣ ਕੈਲੀਫੋਰਨੀਆ ਹੁਣੇ ਅਸੀਂ ਮਿਲੇ ਸੀਗੇ ਜੀ, ਅਤੇ ਹੋਪਫੁਲੀ ਜਦੋਂ ਕੈਲੀਫੋਰਨੀਆ ਪੂਰਾ ਖੁੱਲ੍ਹ ਗਿਆ ਅਸੀਂ ਫਿਰ ਆਈਏ। ਪਰ ਹੈਗੇ ਨੇ ਸਾਡੇ ਰੈਪ੍ਰਜੈਂਟੇਟਿਵਸ ਕੈਲੀਫੋਰਨੀਆ 'ਚ ਵੀ, ਇਲਨੋਇ 'ਚ ਵੀ ਹੈਗੇ ਆ, ਮਿਸ਼ੀਗਨ 'ਚ ਵੀ ਨੇ, ਕੈਂਟਕੀ 'ਚ, ਫਲੋਰੀਡਾ 'ਚ, ਅਟਲਾਂਟਾ ਦੇ ਵਿੱਚ, ਸੋ ਅਸੀਂ ਹਰ ਜਗ੍ਹਾ, ਡੈਲਸ ਵਿੱਚ ਜੀ। ਅਤੇ ਇਹਦੇ ਵਾਸਤੇ ਜਿਹੜੇ ਟਰੈਕਿੰਗ ਦੀ ਅਸੀਂ ਲੋਨ ਦੀ ਖਾਸ ਤੌਰ 'ਤੇ ਜ਼ਿਕਰ ਕਰ ਰਹੇ ਹਾਂ ਸਾਡੇ ਦਰਸ਼ਕਾਂ ਵਾਸਤੇ, ਇਹਦੇ ਵਾਸਤੇ ਕੀ ਕੀ ਰਿਕੁਆਇਰਮੈਂਟਸ ਹੈਗੀ ਹੈ ਜੀ ਜੇ ਕੋਈ ਕਿਸੇ ਨੇ ਲੋਨ ਕਰਾਉਣਾ ਹੋਵੇ? ਵੀਰ ਜੀ, ਇਹੀ ਨੰਬਰ ਕਾਲ ਕਰ ਦਿਓ, ਫਿਰ ਅਸੀਂ ਉਹਦੇ ਹਿਸਾਬ ਨਾਲ ਤੁਹਾਡੇ ਡਾਕੂਮੈਂਟਸ ਕਲੈਕਟ ਕਰਾਂਗੇ। ਇੱਕ ਐਪਲੀਕੇਸ਼ਨ ਹੁੰਦੀ ਹੈ, ਅਤੇ ਫਿਰ ਜਿਵੇਂ ਯੂ ਨੋ ਤੁਹਾਡਾ ਜਿਹੜਾ W-9 ਚਾਹੀਦਾ ਹੁੰਦਾ ਹੈ, ਅਤੇ ਕਈ ਕਈ ਛੋਟੀਆਂ ਮੋਟੀਆਂ ਡਾਕੂਮੈਂਟਸ ਚਾਹੀਦੀਆਂ ਹੁੰਦੀਆਂ ਨੇ, ਪਰ ਇੰਨੇ ਨਹੀਂ ਚਾਹੀਦੇ ਜਿੰਨੇ ਤੁਸੀਂ ਤੁਹਾਨੂੰ ਚਾਹੀਦੇ ਹੋਣਗੇ ਜੇ ਤੁਸੀਂ ਬੈਂਕ 'ਤੇ ਜਾਓ ਲੋਨ ਲੈਣ ਲਈ। ਹਾਂਜੀ ਠੀਕ ਹੈ ਜੀ, ਫਿਰ ਵੀ ਮਤਲਬ ਥੋੜ੍ਹਾ ਜਿਹਾ ਸੌਖਾ ਹੋਏਗਾ ਮੇਰੇ ਖਿਆਲ ਬੈਂਕਾਂ ਨਾਲੋਂ, ਤੁਹਾਡੇ ਥਰੂ ਅਗਰ ਕਰਦੇ ਆ ਤਾਂ ਲੋਨ ਦਾ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ ਕੰਮ। ਅਤੇ ਇਸ ਤੋਂ ਇਲਾਵਾ ਅਸੀਂ ਇਨਵਾਈਸ ਦੀ ਵੀ ਗੱਲ ਕੀਤੀ ਹੈ, ਅਤੇ ਇੱਕ ਤੁਸੀਂ ਫਿਊਲ ਕਾਰਡ ਜਿਹੜਾ ਬਹੁਤ ਇੰਪੋਰਟੈਂਟ ਹਿੱਸਾ ਹੈ, ਇਹਦੀ ਅਸੀਂ ਗੱਲ ਬ੍ਰੇਕ ਤੋਂ ਬਾਅਦ ਕਰਾਂਗੇ। ਪਰ ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਜ਼ਿਕਰ ਤੁਸੀਂ ਕਰਦੇ ਹੋ ਅਗਰ ਡਿਸਪੈਚ ਦਾ। ਹਾਂਜੀ, ਸਾਡੇ ਕੋਲ ਡਿਸਪੈਚ ਸਰਵਿਸਿਜ਼ ਵੀ ਹੈਗੇ ਨੇ, ਸਾਡਾ ਇੱਕ ਪਾਰਟਨਰ ਹੈਗਾ ਵੇ ਉਹਦਾ ਨੋਰਥ ਸਟਾਰ ਲੋਜਿਸਟਿਕਸ ਦਾ, ਅਤੇ ਉਹ ਤੁਹਾਡੇ ਲਈ ਜੇ ਹੁਣ ਤੁਸੀਂ ਨਵੇਂ ਨਵੇਂ ਹੈਗੇ ਹੋ, ਰਾਈਟ, ਜਾਂ ਤਾਂ ਤੁਸੀਂ ਲੋਡ ਚੁੱਕੋਗੇ ਅਤੇ ਮੂਵ ਕਰੋਗੇ, ਅਤੇ ਜਾਂ ਤੁਸੀਂ ਉੱਥੇ ਬੈਠ ਕੇ ਆਪਣਾ ਦੇਖੋਗੇ ਕਿ ਲੋਡ ਕਿੱਥੋਂ ਚੱਕੀ ਹੈ। ਪਰ ਉਹ ਜਿਹੜਾ ਟਾਈਮ ਜਿਹੜਾ ਤੁਸੀਂ ਸਰਚਿੰਗ ਵਿੱਚ ਲਗਾਉਂਦੇ ਹੋ ਨਾ, ਉਹ ਟਾਈਮ ਬਹੁਤ ਵੇਸਟ ਹੁੰਦਾ। ਸੋ ਜਿਹੜਾ ਡਿਸਪੈਚਿੰਗ ਦਾ, ਅਸੀਂ ਡਿਸਪੈਚਿੰਗ ਦੀ ਵੀ ਸਰਵਿਸ ਕਰ ਦਿੰਦੇ ਹਾਂ, ਅਤੇ ਸਾਡਾ ਜਿਹੜਾ ਮੇਨ ਏਮ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਪੈਸੇ ਮਿਲਣ ਜੀ। ਬਹੁਤ ਚੰਗੀ ਗੱਲ ਹੈ ਜੀ, ਇੱਕ ਬ੍ਰੇਕ ਲੈਣੀ ਪਏਗੀ ਸਾਨੂੰ ਇੱਥੇ ਦਵਿੰਦਰ ਸਿੰਘ ਜੀ, ਬ੍ਰੇਕ ਤੋਂ ਬਾਅਦ ਫਿਰ ਇਸੇ ਤਰ੍ਹਾਂ ਅਸੀਂ ਬਾਕੀ ਜਿਹੜੀਆਂ ਗੱਲਾਂ ਨੇ, ਖਾਸ ਤੌਰ 'ਤੇ ਫਿਊਲ ਕਾਰਡ ਦਾ ਵੀ, ਜਿਵੇਂ ਅਸੀਂ ਇੰਸ਼ੋਰੈਂਸ ਦੀ ਗੱਲ ਕੀਤੀ ਹੈ ਤਾਂ ਫਿਊਲ ਕਾਰਡ ਦਾ ਵੀ ਇੱਕ ਬਹੁਤ ਵੱਡਾ ਫਾਇਦਾ ਜਿਹੜੇ ਸਾਡੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਹੋ ਸਕਦਾ ਹੈ, ਡਿਟੇਲ ਦੇ ਵਿੱਚ ਗੱਲ ਜਿਹੜੀ ਹੈ ਉਹ ਅਸੀਂ ਬ੍ਰੇਕ ਤੋਂ ਬਾਅਦ ਕਰਾਂਗੇ। ਦਵਿੰਦਰ ਸਿੰਘ ਜੀ, ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਡੇ ਦਰਸ਼ਕ ਜਿਹੜੇ ਘਰਾਂ 'ਚ ਬੈਠੇ ਉਹ ਵੀ ਇਸੇ ਤਰ੍ਹਾਂ ਜੁੜੇ ਰਹਿਣ ਸਾਡੇ ਨਾਲ, ਕੋਈ ਸਵਾਲ ਉਹਨਾਂ ਦਾ ਹੈਗਾ ਤਾਂ ਕਰ ਸਕਦੇ ਨੇ, ਸਕਰੀਨ 'ਤੇ ਨੰਬਰ ਆ ਰਿਹਾ ਹੋਏਗਾ, ਔਰ ਨਹੀਂ ਤਾਂ ਫਿਰ ਦਵਿੰਦਰ ਸਿੰਘ ਜੀ ਦਾ ਨੰਬਰ ਸਕਰੀਨ 'ਤੇ ਆ ਰਿਹਾ, ਉਹ ਨੋਟ ਕਰ ਲਓ, ਉਹਨਾਂ ਨੂੰ ਕਾਲ ਜਦੋਂ ਮਰਜ਼ੀ ਬਾਅਦ ਦੇ ਵਿੱਚ ਕਰ ਸਕਦੇ ਹੋ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਹਾਜ਼ਰ, ਅਤੇ ਦਵਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਕੰਪਸ ਫੰਡਿੰਗ ਸਲਿਊਸ਼ਨ ਤੋਂ, ਬਹੁਤ ਵਧੀਆ ਗੱਲਾਂ ਸਾਨੂੰ ਫੰਡਿੰਗ ਬਾਰੇ ਦੱਸ ਰਹੇ ਨੇ, ਅਤੇ ਨਾਲ ਦੀ ਨਾਲ ਹੋਰ ਵੀ ਜਾਣਕਾਰੀ ਉਹਨਾਂ ਕੋਲੋਂ ਹਾਸਲ ਕਰਦੇ ਹਾਂ ਕੰਪਸ ਬਾਰੇ। ਦਵਿੰਦਰ ਜੀ ਹਾਜ਼ਰ ਹੈ ਜੀ ਫਿਰ ਇੱਕ ਵਾਰ, ਅਤੇ ਆਪਾਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਗੱਲ ਜਿਹੜੀ ਕਰ ਰਹੇ ਸੀ ਬੜੀ ਵਧੀਆ, ਕਿ ਫਿਊਲ ਜਿਹੜਾ ਹੈਗਾ ਗੈਸ ਤਕਰੀਬਨ ਹਰ ਸਟੇਟ ਦੇ ਵਿੱਚ ਵੱਖਰੇ ਵੱਖਰੇ ਰੇਟ ਹੈਗੇ ਨੇ, ਅਤੇ ਕਈਆਂ ਸਟੇਟ ਦੇ ਵਿੱਚ ਬਹੁਤ ਜ਼ਿਆਦਾ
रेट है। तुसी गल करते भी डिस्काउंटड फ्यूल कार्ड जिहड़ा तुहाडी कंपनी दिंदी है वह की है तो उन्हूं प्राप्त करन दा की प्रोसीजर है? हाँ जी जगतार भी जी देखो जिहड़े जिहड़ा पहले फ्यूल हैगा वे फ्यूल तो बिना ट्रक तो चलेगा ही नहीं सो बिल्कुल सारे जी नूं चाहिदा ही है ना। पर गल है वे कि तुसी किन्ना कु पैसा दोगे पर गैलन फ्यूल दा। और साढ़े जिहड़े फ्यूल कार्ड्स ने असीं तुहानूं डिस्काउंट उहदे उत्ते देवांगे पर गैलन। तो देखो सेविंग्स पर ट्रक तुसी लगभग लगा लो 300 पर वीक सो हफ्ते दे विच 300 एक ट्रक दे उत्ते वो एको ही ट्रक के उ समझो कि तुहाडी जिहड़ी सेविंग्स है तो 1,200 तुसी सेव कर रहे हो महीने है का ना हो गया बस फ्यूल दे विच। ते जे तुहाडे कोल 10 ट्रक होण ते तुसी आपे हुण हिसाब लगाओ कि किन्ना कु पैसा तुसी बचा सकते हो जी। राइट। ते वो जिहड़ा हैगा उहदा जिहड़ा तुसी इही नंबर ते तुसी कॉल कर सकते हो 888-360-4237 ते उत्थे ही असीं तुहाडा जिहड़ा हैगा वे फ्यूल कार्ड दा बंदोबस्त सारा कर सकते हैं। जे तुहाडा क्रैडिट चंगा ना होए कोई गल नहीं असीं हुण प्रीपे भी कर सकते हैं प्रीपेड फ्यूल कार्ड्स ते पोस्टपेड भी कर सकते हैं जिहदे च तुहानूं उही सेम डिस्काउंट मिल सकेगा। अच्छा जी ते इह फिर जिदा हुण कैलीफोर्निया तो किसी ने लैणा ते फिर उन्हां नूं मेल करदे हो कार्ड जां ऑनलाइन ही उह हासिल हो जांदा? ਦੇਖੋ ਵੀਰ ਜੀ ਮੈਨੂੰ ਤਾਂ ਬਣਨਾ ਹੀ ਚਾਹੀਦਾ ਉਸ ਪਾਸੇ ਸਨੀ ਕੈਲੀਫੋਰਨੀਆ ਪਹੁੰਚਣ ਲਈ ਸੋ ਤੁਸੀਂ ਦੱਸ ਦਿਓ ਮੈਂ ਪਰਸਨਲੀ ਲਿਆਵਾਂਗਾ ਤੁਹਾਨੂੰ ਪਰ ਅੱਛਾ ਅਸੀਂ ਮੇਲ ਵੀ ਕਰ ਸਕਦੇ ਹਾਂ ਓਵਰਨਾਈਟ ਮੇਲ ਕਰ ਦਾਂਗੇ ਕੋਈ ਉਹ ਨਹੀਂ ਹੈ ਜੀ। ਤੇ ਮੈਂ ਮਿਨੀਮਮ ਅਗਰ ਮੈਕਸੀਮਮ ਦੀ ਗੱਲ ਕਰੀਏ ਤੇ ਪਰ ਗੈਲਨ ਕਿੰਨਾ ਕੁ ਡਿਸਕਾਊਂਟ ਮਿਲ ਜਾਂਦਾ ਜੀ? ਦੇਖੋ ਕਈ ਜਗ੍ਹਾ ਤੇ ਜਾਓਗੇ ਤੇ ਤੁਹਾਨੂੰ ਪਰ ਗੈਲਨ 3 ਸੈਂਟ ਪਰ ਗੈਲਨ 4 ਸੈਂਟ ਪਰ ਗੈਲਨ ਹੁਣ ਸਾਡਾ ਜੋ ਹੈਗਾ ਵੇ ਅਪ ਟੂ 60 ਸੈਂਟਸ ਪਰ ਗੈਲਨ ਅੱਛਾ ਤੁਸੀਂ हाँ जी सो कई कई है डिपेंड करता कि तुहाडे कोल किन्ने ट्रक ने तुहाडा क्रेडिट किन्ना वे तुसी किहदे नाल गल कर रहे हो हुण ए नंबर तुसी दबाओगे ते गल ते आवे कि या ते फोन मेरा वजेगा या गुरप्रीत दा ते साडा जिहड़ा हैगा वे फ्यूल मैनेजर साडा बहुत पक्का दोस्त हैगा वे ओह साडा काम बहुत चंगी तरह करता है जी। वधिया वैसे तो इत्थे गैस स्टेशन ते किते जदों गड्डी धवाउणी होवे ना चलो 8-10 हज़ार डॉलर तो लैंदे हो एक्सट्रा पर नाल 20 सेंट देंदे आ पर गैलन डिस्काउंट ते पर हाँ उदों लगदा वी तेल यार अज बड़ा घट पिया हालांकि गै चलो गड्डी धवाउणी उह पैसे लगणे लगणे सीगे आ 20 हाँ सेंट नहीं सानूं किन्ना ही फर्क लगण लग पैंदा। आम गड्डी दे विच जे 40-42 डॉलर की गैस पैंदी आ तो उही 35-36 दी रह जांदी एक वारी पवाउण नाल सो ये जे तुसीं 60 सेंट तक दसदे हो तो उहदे नाल तां बहुत वड्डा फर्क पै सकदा ते बाकी ट्रक ने चलना भी बहुत हुंदा उह च गैस पैंदी भी बहुत ज़्यादा वा। ਹੁਣ ਵੀਰ ਜੀ ਤੁਸੀਂ ਦੇਖੋ ਜੇ ਅਸੀਂ ਸਮਝੋ 25 ਪੈਸੇ ਰਾਈਟ 25 ਸੈਂਟਸ ਤੁਸੀਂ ਪਰ ਗੈਲਨ ਦਾ ਤੁਸੀਂ ਉਹ ਕਰੋ ਰਾਈਟ ਆਮ ਟਰੱਕ ਦੇ ਵਿੱਚ ਤੁਸੀਂ ਲਗਭਗ ਲਗਾਓ 300 ਗੈਲਨ ਪੈਂਦੇ ਨੇ ਇੱਕ ਫਿਲਅਪ ਦੇ ਵਿੱਚ ਦੇਖਦੇ ਹਾਂ ਜੀ ਰਾਈਟ ਸੋ ਇੱਕ ਵਾਰੀ ਤੁਸੀਂ ਜਦੋਂ ਭਰੋਗੇ ਤੁਸੀਂ ਦੇਖ ਲਓ $75 ਤੁਸੀਂ ਉੱਥੇ ਬਚਾ ਲਏ ਜੋ ਇੱਕ ਟਰੱਕ ਹੈ ਹੁਣ ਸਮਝੋ 2 ਵਾਰੀ ਭਰ ਗਿਆ ਰਾਈਟ $150 ਉੱਥੇ ਹੀ ਬਚ ਗਏ ਅਤੇ ਹੁਣ ਜੇ ਤੁਸੀਂ ਪੂਰਾ ਮਹੀਨਾ ਚਲਾਓਗੇ ਬਸ 25 ਸੈਂਟ ਉੱਤੇ ਤੁਸੀਂ 600 ਇੱਕ ਟਰੱਕ ਉੱਤੇ ਬਚਾ ਰਹੇ ਹੋ ਹਰ ਮਹੀਨੇ 'ਚ ਇੱਕ ਮਹੀਨੇ ਦੇ ਵਿੱਚ ਸਾਲ ਦੇ ਵਿੱਚ 7,200 ਬਚ ਗਏ ਜੀ। ਹੁਣ ਜੇ ਤੁਸੀਂ ਤੁਹਾਡੇ ਕੋਲ 5 ਟਰੱਕ ਹੋਣ ਉੱਥੇ ਤਾਂ ਤੁਹਾਡੇ ਕੋਲ ਤਾਂ 36,000 ਉੱਥੇ ਬਚ ਗਏ ਬਿਲਕੁਲ ਜੀ। ਔਰ ਟਰੱਕਾਂ ਦੀ ਅਗਰ ਗੱਲ ਕਰੀਏ ਤਾਂ 5-7 ਤਾਂ 10 ਟਰੱਕ 15-20 ਅਤੇ ਇੱਥੋਂ ਤੱਕ ਤਾਂ ਆਮ ਪੰਜਾਬੀਆਂ ਕੋਲ ਹੈਗੇ ਨੇ ਔਰ ਕਈਆਂ ਕੋਲ ਜਿਹੜੇ ਹੈਗੇ ਨੇ ਮੇਰੇ ਖਿਆਲ 5-5, 7-7 ਟਰੱਕ ਵੀ ਹੋਏਗਾ 150-200 ਵੀ ਹੋਏਗਾ 250 ਵੀ ਹੋਏਗਾ ਸੋ ਜਿੰਨੇ ਵੀ ਵੱਧ ਟਰੱਕ ਨੇ ਉਨਾ ਹੀ ਮੇਰੇ ਖਿਆਲ ਵੱਧ ਫਾਇਦਾ ਹੈਗਾ ਕਾਫੀ ਖਰਚੇ ਜਿਹੜੇ ਨੇ ਸਿਰਫ ਅਸੀਂ ਗੱਲ ਕਰੀਏ ਇੰਸ਼ੋਰੈਂਸ ਤੋਂ ਅਤੇ ਆ ਫਿਊਲ ਕਾਰਡ ਤੋਂ ਹੀ ਨਿਕਲ ਸਕਦੇ ਆ ਸੋ ਫਿਊਲ ਕਾਰਡ ਵਾਸਤੇ ਵੀ ਤੁਹਾਨੂੰ ਇਸੇ ਨੰਬਰ 'ਤੇ ਕਾਲ ਕਰਨੀ ਪੈਣੀ ਹੈ ਸਾਡੇ ਦਰਸ਼ਕਾਂ ਨੂੰ ਜਿਹੜੇ ਵੀ ਚਾਹੁੰਦੇ ਨੇ 1-888-360-3337 ਪੰਜਾਬੀ 'ਚ ਗੱਲ ਆਰਾਮ ਨਾਲ ਇੱਥੇ ਆਪਾਂ ਕਰ ਸਕਦੇ ਹੁੰਦੇ ਹਾਂ ਅਤੇ ਦਵਿੰਦਰ ਸਿੰਘ ਜੀ ਇਹਦੇ ਨਾਲ ਨਾਲ ਕੰਪਸ ਜਿਹੜਾ ਹੁਣ ਨਵਾਂ ਸਾਲ ਚੜ੍ਹ ਗਿਆ ਇਹਦੇ ਵਿੱਚ ਕੋਈ ਹੋਰ ਨਵੀਂ ਪ੍ਰਾਪਤੀ ਜਿਹੜੀ ਹੈ ਤੁਸੀਂ ਦੱਸ ਰਹੇ ਸੀ ਕੁਛ ਵੀ ਨਵੇਂ ਕੰਮ ਵੀ ਨਾਲ ਨਾਲ ਸ਼ੁਰੂ ਕਰਨ ਜਾ ਰਹੇ ਹੋ ਜਾਂ ਕੀਤੇ ਹੋਏ ਨੇ ਉਹ ਕਿਹੜੇ ਨੇ? ਉਹ ਅਸੀਂ ਐਕਚੁਅਲੀ ਜੋ ਪਾਰਟਨਰਸ਼ਿਪ ਕਰ ਰਹੇ ਹਾਂ ਅਸੀਂ ਪਾਰਟਨਰਸ਼ਿਪ ਅਤੇ ਨੌਰਥ ਸਟਾਰ ਲੋਜਿਸਟਿਕਸ ਦੇ ਨਾਲ ਵੀ ਕਰ ਰਹੇ ਹਾਂ ਅਤੇ ਕਈ ਹੋਰ ਸਾਰੇ ਆਪਣੇ ਵੀਰ ਭੈਣ ਭਰਾ ਹੈਗੇ ਨੇ ਜਿਨ੍ਹਾਂ ਨਾਲ ਅਸੀਂ ਜੁੜ ਕੇ ਥੋੜ੍ਹਾ ਜਿਹਾ ਹੋਰ ਤੁਹਾਨੂੰ ਫੈਸਿਲਿਟੀਜ਼ ਦੇ ਰਹੇ ਹਾਂ ਜਿਵੇਂ ਡਿਸਪੈਚਿੰਗ ਦਾ ਹੋਇਆ ਕੰਮ ਜਿਹੜੇ ਕੋਈ ਹੋਰ ਜਿਹੜੇ ਬੈਂਕਸ ਹੈਗੇ ਨੇ ਅਸੀਂ ਉਹਨਾਂ ਨਾਲ ਵੀ ਹੋਰ ਕੰਮ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਬੈਸਟ ਰੇਟ ਮਿਲਣ ਫਾਈਨੈਂਸਿੰਗ ਦੇ ਵਿੱਚ ਸੋ ਬਹੁਤ ਕੰਮ ਹੈਗੇ ਨੇ ਜੋ ਬੜੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਅਸੀਂ ਤੁਹਾਨੂੰ ਦੇ ਸਕਦੇ ਹਾਂ ਰਾਈਟ। ਨਵੇਂ ਟਰੱਕ ਚਾਹੀਦੇ ਹੋਣ
ਰਾਈਟ ਤੁਹਾਡੇ ਕੈਲੀਫੋਰਨੀਆ ਵਿੱਚ ਵੀ ਸਾਡੇ ਕੋਲ ਇੱਕ ਹੈਗਾ ਵੇ ਜਿਹਦੇ ਕੋਲ ਅਸੀਂ ਭੇਜ ਸਕਦੇ ਹਾਂ, ਉਹ ਵੀ ਤੁਹਾਨੂੰ ਚੰਗੇ ਰੇਟਸ ਦੇਣਗੇ ਵੋਲਵੋ ਟਰੱਕਸ ਲਈ ਜਾਂ ਫਰੇਟ ਲਾਈਨਰਸ ਦੇ ਲਈ। ਹੁਣ ਤਾਂ ਅਸੀਂ ਜੇ ਦੇਖੀਏ ਟ੍ਰੇਲਰਸ ਤਾਂ ਥੋੜ੍ਹਾ ਜਿਹਾ ਮੁਸ਼ਕਿਲ ਹੈਗਾ ਵੇ, ਥੋੜ੍ਹੀ ਜਿਹੀ ਬੈਕਲੌਗ ਹੈਗੀ ਹੈ, ਪਰ ਸਾਡੇ ਕੋਲ ਵੀ ਟ੍ਰੇਲਰਸ ਹੁਣ ਫੈਬਰੀ ਦੇ ਐਂਡ ਵਿੱਚ ਮਾਰਚ ਵਿੱਚ ਮਿਲ ਜਾਣਗੇ, ਸੋ जी ਟ੍ਰੇਲਰ ਵੀ ਅਸੀਂ ਕੰਮ ਕਰ ਸਕਦੇ, ਟ੍ਰੇਲਰ ਰੈਂਟਲ, ਟ੍ਰੇਲਰ ਲੀਜ਼ ਤੇ ਉਹ ਜਿਹੜਾ ਹੈਗਾ ਵੇ। ਸੋ ਜੋ ਤੁਹਾਨੂੰ ਚਾਹੀਦਾ ਹੋਏ ਫਰਮ ਏ ਟੂ ਜ਼ੀ ਨਾ, ਆਪਣੀ ਬਿਜ਼ਨਸ ਚਲਾਉਣ ਲਈ ਵੀ ਤੇ ਬਿਜ਼ਨਸ ਦੀ ਜਿਹੜੀ ਤਰੱਕੀ ਕਰਾਉਣ ਦੇ ਲਈ, ਉਹ ਅਸੀਂ ਤੁਹਾਨੂੰ ਤੁਹਾਡੀ ਫੈਸਿਲਿਟੀਜ਼ ਜਿਹੜੇ ਚਾਹੀਦੇ ਹੋਣ ਉਹ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। जी ਤੇ ਕੰਪਸ ਮੇਰੇ ਖਿਆਲ ਕਾਫੀ ਲੰਬੇ ਸਮੇਂ ਤੋਂ ਹੈ ਜੀ ਸੇਵਾ ਦੇ ਵਿੱਚ। ਕੰਪਸ ਤੇ ਹੁਣ ਦੇਖੋ ਫੈਕਟਰਿੰਗ ਜੋ ਹੈ ਉਹ 20-22 ਸਾਲ ਚਲਦੀ ਪਈ ਹੈ ਕੰਪਸ ਤੇ, ਉਸ ਤੋਂ ਵੀ ਕੰਪਨੀ ਪੁਰਾਣੀ ਹੈ। ਚਲਦੀ ਪਈ, ਪੁਰਾਣੀ ਹੈਗੀ ਹੈ, ਮੈਨੂੰ ਲੱਗਦਾ ਕੁਛ ਹੁਣ 30 ਸਾਲ ਪਹੁੰਚਣ ਵਾਲੀ ਹੈ। ਜੀ ਤੇ ਸੋ ਤੁਸੀਂ ਦੇਖੋਗੇ ਕਿ ਕੰਪਸ ਨੇ ਕੀ ਕੰਮ ਕੀਤਾ। ਅਸੀਂ ਹੁਣ ਜਿਹੜੀ ਕਮਿਊਨਿਟੀ ਹੈ, ਅਸੀਂ ਕਮਿਊਨਿਟੀ ਨੂੰ ਵੀ ਵਾਪਸ ਦੇ ਰਹੇ ਹਾਂ। ਸਾਡਾ ਜਿਹੜਾ ਇੱਥੇ ਦਾ ਹੈਗਾ ਵੇ ਸੀਈਓ, ਉਹਨੇ ਖੋਲਿਆ ਹੋਇਆ ਵੇ ਕੰਪਸ ਅਰੀਨਾ, ਜਿਹਦੇ ਵਿੱਚ ਬੱਚੇ ਆਪਣਾ ਫੁੱਟਬਾਲ ਅਤੇ ਉਹ ਸਾਰਾ ਖੇਡ ਸਕਦੇ ਨੇ ਅਤੇ ਕਮਿਊਨਿਟੀ ਇਕੱਠੀ ਹੋ ਸਕਦੀ ਹੈ। ਜੀ ਸੋ ਅਸੀਂ ਅਸੀਂ ਬਸ ਕੰਮ ਦੇ ਲਈ ਨਹੀਂ ਬਟ ਕਮਿਊਨਿਟੀ ਲਈ ਕੰਮ ਕਰ ਰਹੇ ਹਾਂ। ਜੀ ਬਹੁਤ ਚੰਗੀ ਗੱਲ। ਅਤੇ ਅਗਰ ਸਾਡੇ ਕੋਈ ਤੋਂ ਕੰਪਸ ਬਾਰੇ ਜਾਣਨਾ ਚਾਹੁੰਦੇ ਹੋਣ ਦਰਸ਼ਕ ਕੋਈ ਭੈਣ ਭਰਾ, ਤਾਂ ਉਹ ਵੈਬਸਾਈਟ ਵਗੈਰਾ ਵੀ ਹੈ ਜਿੱਥੇ ਜਾ ਕੇ ਚੈੱਕ ਕਰ ਸਕਦੇ ਜਾਂ ਕੋਈ ਗੱਲਬਾਤ ਕਰ ਸਕਦੇ ਆ? ਜੀ ਉਹ ਤੁਸੀਂ ਜਾ ਸਕਦੇ ਹੋ compassfs.net ਤੇ, ਪਰ ਜੇ ਤੁਸੀਂ ਸੌਖਾ ਤੋਂ ਸੌਖਾ ਤਰੀਕਾ ਹੋਏ ਤੁਸੀਂ ਸਾਨੂੰ ਸਾਡਾ ਫੋਨ ਰਿੰਗ ਕਰ ਲਓ ਤੇ ਜੋ ਵੀ ਸਵਾਲ ਹੋਏ ਸੀ ਤਾਂ ਉਹਦਾ ਜਵਾਬ ਦੇ ਸਕਾਂਗੇ। ਤੇ ਆਈ ਨੋ ਰਾਈਟ ਨਾਓ ਥੋੜ੍ਹਾ ਜਿਹਾ ਮੁਸ਼ਕਿਲ ਹੈਗਾ ਵੇ, ਸਾਡੇ ਵੀਰ ਭੈਣ ਅਤੇ ਭਰਾ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਜਿਹੜਾ ਟੈਨਸ਼ਨ ਹੈ ਇੱਕ ਤਾਂ ਆਪਣੇ ਬਿਜ਼ਨਸ ਵਿੱਚ ਵੀ ਹੈ ਅਤੇ ਇੱਕ ਪੰਜਾਬ ਵਿੱਚ ਅਤੇ ਇੰਡੀਆ 'ਚ ਵੀ ਹੈਗਾ ਹੁਣ ਜੋ ਹੋ ਰਿਹਾ ਕਿਸਾਨਾਂ ਦੇ ਨਾਲ, ਬਹੁਤ ਜ਼ਿਆਦਾ ਟੈਨਸ਼ਨ ਉੱਧਰ। ਹਾਂਜੀ ਸੋ ਅਸੀਂ ਇਹ ਸਮਝਦੇ ਹਾਂ ਅਤੇ ਜਿੰਨੀ ਅਸੀਂ ਸੇਵਾ ਤੁਹਾਡੀ ਕਰ ਸਕੀਏ, ਕਿਉਂਕਿ ਅਸੀਂ ਇਹ ਵੀ ਸਾਨੂੰ ਇਹ ਵੀ ਪਤਾ ਵੇ ਕਿ ਕਈ ਵੀਰ ਹੈਗੇ ਨੇ, ਕਈ ਭੈਣਾਂ ਹੈਗੀਆਂ ਨੇ ਜਿਹੜੇ ਇੱਥੋਂ ਪੈਸਾ ਕਮਾ ਕੇ ਵਾਪਸ ਵੀ ਭੇਜਦੇ ਨੇ ਸਾਡੇ ਵੀਰ ਭੈਣਾਂ ਲਈ ਉੱਥੇ ਪੰਜਾਬ ਦੇ ਵਿੱਚ, ਜਾਂ ਜਿਹੜੇ ਉੱਥੇ ਸੰਘਰਸ਼ ਦੇ ਵਿੱਚ ਲੜਦੇ ਪਏ ਨੇ ਆਪਣੇ ਹੱਕ ਲਈ। ਸੋ ਅਸੀਂ ਤੁਹਾਡੇ ਸਾਰਿਆਂ ਦੀ ਸੇਵਾ ਕਰਨਾ ਚਾਹੁੰਦੇ ਤਾਂ ਕਿ ਤੁਸੀਂ ਹੋਰ ਹੋਰ ਸਕਸੈਸਫੁਲ ਬਣੋ, ਤਾਂ ਕਿ ਅਸੀਂ ਉੱਥੇ ਵੀ ਜਿਹੜੇ ਸਾਡੇ ਹੈਗੇ ਨੇ ਉਹਨਾਂ ਦੀ ਵੀ ਸੇਵਾ ਕਰ ਸਕੀਏ। ਹਾਂ ਜੀ ਬਿਲਕੁਲ, ਬਹੁਤ ਵਧੀਆ ਹੈਗਾ ਜੀ ਇਹ ਕੰਪਸ ਦੀ ਗੱਲ। ਅਸੀਂ ਸਾਡੇ ਦਰਸ਼ਕਾਂ ਨੂੰ ਦੱਸਦੇ ਹਾਂ ਅਸੀਂ ਮੰਗਲਵਾਰ ਦੀ ਮੰਗਲਵਾਰ ਦਵਿੰਦਰ ਸਿੰਘ ਜੀ ਜੁੜਦੇ ਸਾਡੇ ਨਾਲ, ਜਿੱਦਣ ਤੁਸੀਂ ਨਾ ਅਵੇਲੇਬਲ ਹੋ ਦਵਿੰਦਰ ਜੀ, ਬੇਸ਼ੱਕ ਕੋਈ ਹੋਰ ਤੁਹਾਡਾ ਰੀਪ੍ਰਜੈਂਟਿਵ ਜਿਹੜਾ ਹੈਗਾ, ਬੇਸ਼ੱਕ ਕੈਲੀਫੋਰਨੀਆ ਦੇ ਜਿਹੜੇ ਹੈਗੇ ਨੇ ਸਟੂਡੀਓ ਆ ਕੇ ਗੱਲ ਕਰਨੀ ਚਾਹੁਣ, ਸਟੂਡੀਓ ਦੇ ਵਿੱਚ ਵੀ ਕਰ ਸਕਦੇ ਨੇ। ਸੋ ਕੰਪਸ ਦਾ ਮੇਨ ਜਿਹੜਾ ਹੈਗਾ ਜੀ ਫੰਡਿੰਗ ਸੋਲੂਸ਼ਨ ਨਾਲ ਲਿਖਿਆ ਆ ਰਿਹਾ, ਨੰਬਰ 888-360-4237, ਇਹਦੇ 'ਤੇ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ, ਅਸੀਂ 4-5 ਸਰਵਿਸਿਜ਼ ਦੱਸੀਆਂ ਦਵਿੰਦਰ ਜੀ ਨੇ, ਉਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਚਾਹੀਦੀ ਹੋਵੇ, ਖਾਸ ਤੌਰ 'ਤੇ ਟਰੈਕਿੰਗ ਇੰਡਸਟਰੀ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਨੇ, ਫੰਡਿੰਗ ਚਾਹੀਦਾ ਹੈ, ਕੋਈ ਇੰਸ਼ੋਰੈਂਸ ਕਰਾਉਣੀ ਹੈ ਜਾਂ ਇਨਵਾਇਸ ਵਗੈਰਾ ਤੁਸੀਂ ਪੈਸੇ ਪਹਿਲਾਂ ਲੈਣੇ ਚਾਹੁੰਦੇ ਹੋ, ਤਾਂ ਦਵਿੰਦਰ ਜੀ ਨੂੰ ਕਾਲ ਕਰ ਸਕਦੇ ਹੋ। ਦਵਿੰਦਰ ਜੀ ਕੀ ਕਹਿਣਾ ਚਾਹੁੰਦੇ ਜੀ ਅਖੀਰ ਦੇ ਸਾਡੇ ਦਰਸ਼ਕਾਂ ਨੂੰ? ਦੇਖੋ ਜੀ ਤੁਸੀਂ ਸਾਨੂੰ ਕਾਲ ਕਰੋ, ਸਾਨੂੰ ਮੌਕਾ ਦਿਓ ਤਾਂ ਕਿ ਅਸੀਂ ਸੇਵਾ ਕਰ ਸਕੀਏ, ਅਤੇ ਬਸ ਇਹ ਹੁਣ ਚੜ੍ਹਦੀ ਅਸੀਂ ਦੇਖੀਏ ਅਕਾਲ ਪੁਰਖ ਦੇ ਹੱਥ ਵਿੱਚ ਹੈ ਕਿ ਜੀ ਅਸੀਂ ਸਾਰੇ ਪੰਜਾਬੀ ਜਿਹੜੇ ਹੈਗੇ ਅਸੀਂ ਆਪਣੀ ਇਸ ਇੰਡਸਟਰੀ ਦੇ ਵਿੱਚ ਤਰੱਕੀ ਕਰਕੇ ਹੋਰ ਅੱਗੇ ਵਧੀਏ। ਹਾਂ ਜੀ ਬਿਲਕੁਲ ਬਿਲਕੁਲ, ਔਰ ਨਾਲ ਅਸੀਂ ਵੀ ਅਰਦਾਸ ਕਰਦੇ ਜੀ ਜਸ ਪੰਜਾਬੀ ਵੱਲੋਂ ਵੀ ਅਤੇ ਨਾਲ ਤੁਹਾਡੇ ਨਾਲ ਵੀ, ਕਿ ਜਿਹੜਾ ਮਾਹੌਲ ਚੱਲਦਾ, ਪਹਿਲਾਂ ਤਾਂ ਕਰੋਨਾ ਨੇ ਹੀ ਬੇਵਸ ਕੀਤੇ ਪਏ ਸੀ ਸਾਰੇ, ਅਤੇ ਹੁਣ ਕਿਸਾਨਾਂ ਨੂੰ ਜਿਹੜਾ ਬੇਵਸ ਕੀਤਾ ਹੋਇਆ ਸਰਕਾਰਾਂ ਨੇ, ਇਹ ਵੀ ਸਾਰਾ ਪਰਮਾਤਮਾ ਜਲਦੀ ਠੀਕ ਕਰੇ ਅਤੇ ਮਾਹੌਲ ਪਹਿਲਾਂ ਵਰਗਾ ਹੋਵੇ। ਸੋ ਇਹ ਅਰਦਾਸਾਂ ਕਰਦੇ ਹਾਂ। ਇੱਕ ਵਾਰ ਫਿਰ ਦਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਘਰਾਂ ਵਿੱਚ ਜਿਹੜੇ ਬੈਠੇ ਦਰਸ਼ਕ ਨੇ ਉਹਨਾਂ ਨੂੰ ਫਿਰ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ, ਪ੍ਰੋਗਰਾਮ ਦੀ ਰਿਪੀਟ ਚੱਲੇਗੀ ਰਾਤ ਨੂੰ, ਤਾਂ ਉਦੋਂ ਵੀ ਤੁਸੀਂ ਦੇਖ ਸਕਦੇ ਹੋ। ਕੈਲੀਫੋਰਨੀਆ ਦੀ ਗੱਲ ਕਰੀਏ ਤਾਂ ਰਾਤੀ 9 ਵਜੇ, ਪਰ ਨੰਬਰ ਤੁਸੀਂ ਨੋਟ ਕਰ ਲਓ 888-360-4237, ਅਤੇ ਇਹਨਾਂ ਨੂੰ ਕਾਲ ਕਰ ਸਕਦੇ ਹੋ ਆਪਣੇ ਨਾਲੋਂ। ਕੈਲੀਫੋਰਨੀਆ ਦੇ ਵਿੱਚ ਅਸੀਂ ਗੱਲ ਬੈਠੇ ਹਾਂ, ਅਤੇ ਮੈਂ ਇਹ ਸ਼ਿਕਾਗੋ ਨੇ ਸੈਂਟਰਲ ਟਾਈਮ ਜਿਹੜਾ ਇੱਥੇ ਨਾਲੋਂ 2 ਘੰਟੇ ਅੱਗੇ ਆ, ਸੋ ਉਸ ਹਿਸਾਬ ਨਾਲ ਕਾਲ ਜਦੋਂ ਮਰਜ਼ੀ ਕਰ ਸਕਦੇ ਹੋ। ਦਵਿੰਦਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬੜੀ ਮਿਹਰਬਾਨੀ, ਤੁਸੀਂ ਸਾਡੇ ਨਾਲ ਜੁੜੇ ਅਤੇ ਬਹੁਤ ਵਧੀਆ ਜਾਣਕਾਰੀ ਦਿੱਤੀ। ਧੰਨਵਾਦ ਤੁਹਾਡਾ ਅਤੇ ਸਾਰੇ ਜਿਹੜੇ ਘਰ ਦੇਖਦੇ ਪਏ ਨੇ। ਜੀ ਬਹੁਤ ਮਿਹਰਬਾਨੀ ਜੀ। ਜੀ ਦਵਿੰਦਰ ਸਿੰਘ ਜੀ ਕੰਪਸ ਫੰਡਿੰਗ ਸਲਿਊਸ਼ਨ ਤੋਂ ਸਾਡੇ ਨਾਲ ਜੁੜੇ ਸੀਗੇ, ਗੱਲਾਂ ਬਾਤਾਂ ਹੋਈਆਂ, ਜਾਣਕਾਰੀ ਹਾਸਲ ਹੋਈ ਹੈ ਇੰਸ਼ੋਰੈਂਸ ਬਾਰੇ, ਫੰਡਿੰਗ ਬਾਰੇ, ਹੋਰ ਵੀ ਕਾਫੀ ਜਾਣਕਾਰੀ ਇਹਨਾਂ ਨੇ ਦਿੱਤੀ ਆ। ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ। ਇਹਨਾਂ ਨੂੰ ਕਾਲ ਕਰਨੀ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਜਿਹੜਾ ਸਕਰੀਨ 'ਤੇ ਆ ਰਿਹਾ ਸੀਗਾ ਨੋਟ ਕੀਤਾ ਹੋਣਾ, ਮੈਨੂੰ ਕਾਲ ਕਰਨੀ ਚਾਹੁੰਦੇ ਹੋ ਜਾਂ ਇਹਨਾਂ ਦਾ ਨੰਬਰ ਵੀ ਲੈਣਾ ਚਾਹੁੰਦੇ ਹੋ ਤਾਂ ਮੇਰਾ 209-450-33-62
संपर्क कर सकते हो, ईमेल कर सकते हो jaggi@jasbroadcasting.com या फिर info@jasbroadcasting.com। अखीर दे विच सब खुश रहो, तंदुरुस्त रहो, परमात्मा सब नूं चढ़दी कला विच रखे। नानक नाम चढ़दी कला, तेरे भाणे सरबत दा भला।